ਕਹਿੰਦੇ ਆ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਬਿਲਕੁਲ, ਸਿਹਤ ਸਾਡੇ ਸਵਾਰਥ ਦਾ ਹਿੱਸਾ ਹੋਣਾ ਚਾਹੀਦਾ, ਸਵਾਸਥ ਦਾ ਵੀ ਹਿੱਸਾ ਹੋਣਾ ਚਾਹੀਦਾ। ਕਿਉਂਕਿ ਜੇ ਅਸੀਂ ਸਵਾਰਥੀ ਹਾਂ ਤਾਂ ਸਭ ਤੋਂ ਪਹਿਲਾਂ ਸਿਹਤ ਦੇ ਬਾਰੇ ਸੋਚੀਏ, ਉਦੋਂ ਬਾਅਦ ਬਾਕੀ ਸਾਰੀਆਂ ਗੱਲਾਂ। ਤੇ ਸਿਹਤ ਜਾਬੀ ਪ੍ਰੋਗਰਾਮ ਸਾਡਾ ਅੱਜ ਇਹ ਦੂਜਾ ਐਪੀਸੋਡ ਹੈ। ਵੈਦ ਸ਼ਿਵ ਕੁਮਾਰ ਸੂਦ ਹੋਰਾਂ ਦਾ ਸਾਥ ਅੱਜ ਫੇਰ ਲਿਆ ਤੇ ਆਪਾਂ ਸਿਹਤ ਦੀਆਂ ਗੱਲਾਂ ਕਰਨੀਆਂ ਸੱਜਣੋ। ਚੱਲਦੇ ਪ੍ਰੋਗਰਾਮ ਦੇ ਵਿੱਚ ਜਾਂ ਪ੍ਰੋਗਰਾਮ ਤੋਂ ਬਾਅਦ ਦੇ ਵਿੱਚ ਕੋਈ ਤੁਹਾਡਾ ਸਵਾਲ ਹੋਵੇ ਸਿਹਤ ਸੰਬੰਧੀ, ਇੱਥੇ ਲਿਖ ਦਿਓ ਜਾਂ ਮੈਨੂੰ ਮੈਸੇਜ ਕਰ ਦਿਓ, ਉਹਦਾ ਜਵਾਬ ਅਸੀਂ ਅੱਜ ਨਹੀਂ ਤਾਂ ਅਗਲੇ ਪ੍ਰੋਗਰਾਮ 'ਚ ਲੈ ਕੇ ਦੇਣ ਦਾ ਯਤਨ ਕਰਾਂਗੇ। ਆਪਾਂ ਵੈਦ ਸ਼ਿਵ ਕੁਮਾਰ ਹੋਰਾਂ ਦਾ ਸਾਥ ਲੈ ਕੇ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਅੱਜ ਇੱਕ ਖਾਸ ਵਿਸ਼ੇ ਤੇ ਗੱਲ ਹੋਊਗੀ, ਤੁਸੀਂ ਕੋਈ ਆਮ ਵਿਸ਼ਾ ਵੀ ਪੁੱਛ ਸਕਦੇ ਹੋ। ਭਾਈ ਜੀ ਸਵਾਗਤ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਦਾ ਜਿਹੜੇ ਜੁੜਦੇ ਆ ਆਪਣੇ ਨਾਲ ਜੀ। ਬਹੁਤ ਮਿਹਰਬਾਨੀ ਜੀ, ਤੁਸੀਂ ਜੁੜੇ ਹੋ। ਖਾਸ ਗੱਲ ਇਹ ਹੈ ਤੇ ਸਰੋਤੇ ਜੁੜਦੇ ਰਹਿਣਗੇ ਕਿਉਂਕਿ ਪਤਾ ਲੱਗ ਜਾਂਦਾ ਵੀ ਤੁਸੀਂ ਕਿਹੜੇ ਦਿਨ ਕਿੱਥੇ ਹੋਣਾ। ਬਿਲਕੁਲ ਤੁਹਾਡਾ ਅਰਜੇ ਮੈਂ ਭਰਾ ਸਮਾਂ ਤੇ ਅੱਜ ਪੀਐਨਓ ਮੀਡੀਆ ਗਰੁੱਪ ਦੇ ਨਾਲ ਤੁਸੀਂ ਬਤਾ ਰਹੇ ਹੋ। ਤੇ ਵੈਦ ਜੀ ਸਭ ਤੋਂ ਪਹਿਲਾਂ, ਕਿਉਂਕਿ ਸਰਦੀ ਸ਼ੁਰੂ ਹੋਣ ਵਾਲੀ ਹੈ, ਮੈਂ ਪ੍ਰੋਗਰਾਮ ਦਾ ਟਾਈਟਲ ਹੀ ਇਹ ਰੱਖਿਆ ਕਿ ਸਰਦੀ 'ਚ ਸਰੀਰ ਨੂੰ ਗਰਮ ਕਿਵੇਂ ਰੱਖੀਏ। ਤਾਂ ਫਿਰ ਕਿਹੋ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ? ਕਿਉਂਕਿ ਅੱਜ ਕੱਲ ਪਹਿਲਾਂ ਤਾਂ ਪੋਲਿਊਸ਼ਨ ਦੀ ਕੋਈ ਗੱਲ ਕਰ ਲਈਏ, ਉਹਨੇ ਘੇਰਾ ਪਾਉਣਾ ਹੈ ਜੀ ਤੇ ਫਿਰ ਪਟਾਕੇ ਆ ਗਏ, ਅਸੀਂ ਕਸਰ ਉੱਥੇ ਵੀ ਛੱਡਣੀ ਨਹੀਂ। ਦੁਸਹਿਰੇ ਤੇ ਪਾ ਕੇ ਹਟਿਆ, ਦੀਵਾਲੀ ਆਉਣ ਵਾਲੀ ਹੈ, ਉਦੋਂ ਬਾਅਦ ਗੁਰਪੁਰਬ ਤੇ ਵੀ ਨਹੀਂ, ਅਸੀਂ ਬਾਬੇ ਦਾ ਸੰਦੇਸ਼ ਉਦੋਂ ਵੀ ਨਹੀਂ ਯਾਦ ਰੱਖਣਾ। ਤਾਂ ਉਹਨਾਂ ਵੇਲਿਆਂ ਦੇ ਵਿੱਚ ਫਿਰ ਤੁਹਾਡੇ ਕੀਮਤੀ ਸੁਝਾਅ ਤੇ ਨੁਸਖੇ ਆ, ਉਹ ਕੀ ਕੀ ਕਹਿੰਦੇ ਆ ਜੀ? ਦੇਖੋ, ਜਿਹੜੀ ਤੁਸੀਂ ਪੋਲਿਊਸ਼ਨ ਦੀ ਗੱਲ ਕੀਤੀ ਹੈ ਨਾ, ਇਹਦੇ ਵਿੱਚ ਗਲਾ ਖਰਾਬ, ਖਾਂਸੀ, ਜ਼ੁਕਾਮ, ਰੇਸ਼ਾ, ਇਹ ਬੜੀ ਜੰਗੀ ਪੱਧਰ ਤੇ ਮਰੀਜ਼ਾਂ ਨੂੰ ਹੋ ਜਾਂਦਾ ਆ ਜੀ। ਇਹ ਤੋਂ ਬਚਣ ਲਈ ਸਾਨੂੰ ਨਾ ਜਿਹੜਾ ਸਰੀਰ ਨੂੰ ਗਰਮ ਰੱਖਣ ਵਾਲਾ ਉਹ ਵੀ ਆਪਾਂ ਦੱਸ ਦਿੰਦੇ ਹਾਂ, ਪਰ ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਅਲਰਜੀ ਜਿਹੜੀਆਂ ਹੁੰਦੀਆਂ ਨੇ ਪੋਲਿਊਸ਼ਨ ਨਾਲ, ਮੇਰਾ ਖਿਆਲ ਆ ਦੁਸਹਿਰੇ ਤੋਂ ਬਾਅਦ ਹੀ ਵੱਧ ਗਿਆ ਕੰਮ ਲੋਕਾਂ ਦਾ। ਗਲਾ ਕਾਫੀ ਬਹੁਤ ਜ਼ਿਆਦਾ ਖਰਾਬ ਹੋਇਆ ਜੀ। ਉਹਦੇ ਲਈ ਆਪਾਂ ਨੂੰ ਨਾ ਆਮ ਇਹ ਪਹਿਲਾਂ ਚੱਲਦੇ ਹੁੰਦੇ ਸੀ ਜਿਹਨੂੰ ਦਸ਼ਾਂਦਾ ਕਹਿੰਦੇ ਸੀ ਲੋਕ ਜੀ। ਦਸ਼ਾਂਦੇ ਦੇ ਵਿੱਚ ਇਹ ਬਹੁਤ ਵੱਡਾ ਗੁਣ ਆ ਵੀ ਜੇ ਤੁਸੀਂ ਗਲੇ ਵਾਸਤੇ ਲੈ ਲਓਗੇ ਨਾਲ 5-4 ਚੀਜ਼ਾਂ ਹੋਰ ਤਾਂ ਵੈਸੇ ਹੀ ਚੱਕ ਦਿੰਦਾ ਇਹ। ਇਹਦੇ ਵਿੱਚ ਜਿਹੜੀਆਂ ਔਸ਼ਧੀਆਂ ਨੇ ਉਹ ਆਪਾਂ ਸੰਗਤਾਂ ਨੂੰ ਦੱਸ ਦਿੰਦੇ ਆ। ਮੈਂ ਕਾਫੀ ਸਾਰੀਆਂ ਦੱਸ ਦੇਣੀਆਂ ਨੇ, ਇਹ ਚੋਂ ਕੋਈ ਨਹੀਂ ਵੀ ਮਿਲੂਗੀ ਤਾਂ ਵੀ ਚੱਲ ਜੂਗਾ ਕੰਮ। ਹਾਂ ਵਧੀਆ ਜੀ। ਹਾਂ, ਸਭ ਤੋਂ ਪਹਿਲਾਂ ਤਾਂ ਇਹਦੇ ਚ ਮਲੱਠੀ ਪਾਉਣੀ ਆ ਆਪਾਂ ਨੇ, ਬਨਫਸ਼ਾਂ ਪਾਉਣੀਆਂ ਨੇ, ਉਨਾਬ, ਲਸੂੜੀਆਂ, ਖਵਾਜੀ ਹੁੰਦੀ ਆ ਇੱਕ, ਖਤਮੀ ਹੁੰਦੀ ਆ, ਅਜਵੈਣ ਪਾ ਸਕਦੇ ਆ, ਗਲੋ ਪਾ ਸਕਦੇ ਆ, ਤੁਲਸੀ ਦੇ ਪੱਤੇ, ਚਰਾਇਤਾ ਤੇ ਇੱਕ ਹੰਸਰਾਜ ਪ੍ਰਸ਼ੋਸ਼ਾਂ। ਇਹ ਜਿਹੜੀ ਹੰਸਰਾਜ ਹੈ ਬੜੀ ਕਾਰਗਰ ਚੀਜ਼ ਹੈ। ਇਹ ਨਾ ਖੂਹਾਂ 'ਚ ਹੁੰਦੀ ਸੀ ਪਹਿਲਾਂ, ਛੋਟੇ ਛੋਟੇ ਪੱਤੇ ਹੁੰਦੇ ਆ ਇਹਦੇ। ਬਿਲਕੁਲ ਜੀ। ਖੂਹਾਂ 'ਚ ਹਲੇ ਵੀ ਹੁੰਦੀ ਆ, ਬਹੁਤ ਖੂਹਾਂ 'ਚ ਬਹੁਤ ਜ਼ਿਆਦਾ ਹੁੰਦੀ ਆ। ਤੇ ਸਾਰੀਆਂ ਚੀਜ਼ਾਂ ਨੂੰ ਚਾਹੇ ਬਰਾਬਰ ਮਾਤਰਾ 'ਚ ਪਾ ਲਓ, ਕੋਈ ਘੱਟ ਵੱਧ ਪਾ ਲਓ, ਕੋਈ ਪ੍ਰੋਬਲਮ ਨਹੀਂ। ਦੈੜਾ ਜਿਹਾ ਕਰਕੇ ਨਾ ਕਾੜੇ ਵਾਂਗ ਰੱਖ ਲੈਣਾ ਹੁੰਦਾ ਡੱਬੇ 'ਚ ਪਾ ਕੇ। ਜੀ। ਜਦੋਂ ਹੀ ਕਿਸੇ ਨੂੰ ਲੱਗਿਆ ਵੀ ਇਹਨੂੰ ਗਲਾ ਖਰਾਬ ਆ ਜਾਂ ਠੰਡ ਨੇ ਫੜ ਲਿਆ, ਤਾਂ ਇਹਦਾ 1 ਚਮਚਾ ਪਾ ਕੇ 1 ਗਲਾਸ ਪਾਣੀ 'ਚ ਉਬਾਲ ਕੇ ਥੋੜੀ ਸ਼ੱਕਰ ਪਾ ਲਓ ਵਿੱਚ, ਦੇਸੀ ਸ਼ੱਕਰ ਜੇ ਮਿਲਦੀ ਆ, ਤਾਂ ਉਹਨੂੰ ਜਦੋਂ ਅੱਧਾ ਰਹਿ ਗਿਆ ਪੁਣ ਕੇ ਪੀ ਲੈਣਾ। ਇਹ ਪਹਿਲੇ ਨਾਲ ਦੀ ਨਾਲ ਆਰਾਮ। ਮੇਰਾ ਖਿਆਲ ਵੀ ਡਾਕਟਰ ਕੋਲ ਜਾਣ ਨੂੰ ਵੱਧ ਟਾਈਮ ਲੱਗਦਾ ਹੋਊਗਾ, ਇਹ ਜਿਹੜਾ ਦਸ਼ਾਂਦਾ ਇਹ ਨਹੀਂ ਟਾਈਮ ਲਾਉਂਦਾ ਗਲੇ ਨੂੰ, ਖਾਂਸੀ ਨੂੰ। ਜੇ ਕਿਸੇ ਨੂੰ ਠੰਡ ਲੱਗ ਗਈ ਜਾਂ ਪੋਲਿਊਸ਼ਨ ਕਰਕੇ ਪ੍ਰੋਬਲਮ ਆ ਗਈ, ਕੋਈ ਸਾਹ ਲੈਣ 'ਚ ਦਿੱਕਤ ਆ, ਰੈਸਪੀਰੇਟਰੀ ਸਿਸਟਮ ਤੇ ਦਿੱਕਤ ਆ, ਲੰਗਸ ਦੇ ਵਿੱਚ ਦਿੱਕਤ ਆ, ਬੜੀ ਜਲਦੀ ਸੁਧਾਰ ਕਰ ਦਿੰਦਾ ਹੈ।